ਖੁਸ਼ੀ ਜਮਦੇ ਹਨ, ਇੱਕ ਹਿੰਦੂਆਂ ਦੇ ਪਕੌੜੇ ਮੁਸਲਮਾਨ ਖਾ ਰਹੇ ਹਾਂ, ਹਿੰਦੂ ਥੋੜ੍ਹਾ ਕੰਮ ਨਹੀਂ ਦਿੰਦੇ ਉਹਨਾਂ ਨੂੰ ਕੰਮ ਦੇ, ਉਹ ਮਤਲਬ ਜਿਹੜੇ ਨਾ ਸਾਨੂੰ ਉਹ ਨਿੱਜੇ ਸਮਝਦੇ ਹਨ, ਅਸਾਂ ਉਹਨਾਂ ਦੀ ਗਾਰ ਬਾੜ ਵਜਾ ਆਇਆ ਹਨ ਤਾਂ ਉਹ ਫਿਰ ਉਸਨੂੰ ਸਭ ਧੋਂਦੇ ਹਨ ਅਤੇ ਉਹਨੂੰ ਚੋਪੇ ਦਿੰਦੇ ਹਨ ਅਤੇ ਸਫਾਈ ਕਰਦੇ ਹਨ, ਉਹ ਤਾਂ ਮਤਲਬ ਉੱਥੇ ਬਾਂਹ ਉੱਠੇ ਹਨ। ਅੰਦਰ ਰਸਤਾ ਜਾਂਦਾ ਤੁਹਾਡਾ ਜੰਮੂ ਆਣਾ ਜੀ, ਤੰਗ ਤੰਗ ਗਲੀਆਂ, ਠੀਕ ਹੈ ਜੀ, ਆ ਮੋਟਰਸਾਈਕਲ ਫਿਰ ਹੁਣ ਬਾਹਰ ਜਾ ਕੇ ਵੀ ਇੱਥੇ ਕੋਈ ਦਰਬਾਰ ਸ਼ਰਬਾਰ ਹੈ? ਦਰਬਾਰ ਗੁਸਤਾਨ ਹੈ, ਖਬਰ ਗੁਸਤਾਨ ਦਰਬਾਰ। ਚਲੋ ਜੀ, ਇਹ ਮੇਨ ਚੌਂਕ ਹੈ ਜੀ ਬੁਧਵਾਣੇ ਦਾ, ਆਹੋ ਜੱਬੂਵਾਣੇ ਦਾ। ਇਹ ਮੇਨ ਚੌਂਕ ਹੈ ਜੀ ਜੱਬੂਵਾਣੇ ਦਾ, ਠੀਕ ਹੈ। ਇੱਥੋਂ ਇਹ ਗਲੀ ਤੰਗ ਅੱਗੇ ਹੈ ਮੈਂ
जिससे मास्टर खुदा बख्श ने जाके मैं मिलिया एक ऐ ऐ गली उत्ते जांदी है एक है मैं बता ਅਗਲੀ ਕਿਤੇ ਹੋਏਗੀ ਅਗਲੀ ਕਿਤੇ ਹੋਏਗੀ मैं इतने मुड़ जाना अगे सारा नहीं जाना घर बच्चे पुराना आया बच्चे आया घर की सिल्ला जी दसी नहीं है पुराना घर ये अगवा अगला हिस्सा कि पास इस घर नहीं नहीं मतलब बुआ के पास कांड मोटरसाइकिल खलोता नहीं तो यह दरवाजा ना ये तो मुंह परले पास जो पास दरख्त है उस पास आना मैं इस वक्त जबुआ च मौजूद है जी और इत्थे मेरी मुलाकात खुदा बख्श टीचर ने उन्होंने हो रही है जी और मैं जम्मू आने वाले उन्होंने गलबात रिकॉर्ड करा यह उन्होंखाना या कुतुबखाना या रेस्ट रूम है पुराने वेले कच्चियाँ कंधा खिड़कियाँ पुराने वेले द तो पहले जी अस्सलाम वालेकुम की हाल चाल जी अल्हम्दुलिल्लाह की नाम है जी तुहाडा मियां खुदा बख्श ते तुहाडे अब्बा जी दा मियां वली मोहम्मद ते दादे दा मियां अल्लाह बख्श ते बिरादरी अपनी केड़ी बाटा कौम ते इस वक्त तुसी किथे बैठे हो मैं जब्बुआणे च जब्बुआणा मौजा जब्बुआणा ठीक है जी इस मौजा जब्बुआणे दे नेड़े त्रेड़े कोई होर जेड़े मौजे या ਚੱਕੇ ਨੂੰ ਪਿੰਡ ਨਾਂ ਦੇ ਜ਼ਰਾ ਨਾਂ ਦੱਸਿਆ ਆਪਣਾ ਇੱਕ ਮੌਜ਼ਾ ਟਨ ਮਿਆਣੀ ਹੈ ਅੱਛਾ ਜੀ ਇੱਕ ਮੌਜ਼ਾ ਪਹਾੜਪੁਰ ਹੈ ਹਾਂ ਹਾਂ ਤੇ ਇੱਕ ਮੌਜ਼ਾ ਰਸ਼ੀਦਪੁਰ ਹੈ ਠੀਕ ਹੈ ਮੌਜ਼ਾ ਦਰਗਾਹ ਸ਼ਾਹ ਹੈ ਅੱਛਾ
तहसील कड़ी लगती जी तहसील अगे तो आई है जिस उस शोरकोट आए हूँ तहसील 18,000 अच्छा आपकी उम्र कितनी हो गई है मेरी उम्र जी सिर्फ तकरीबन 92 साल 92 साल हो गई माशाल्लाह तुम रिटायर टीचर हो जी 92 नहीं 90 चलो हो गई हूँ 2 साल मजा 10 बच्चे अच्छा चलो कोई गल नहीं इतनी की गलती थी गुंजाइश हो मेरी 32 की पैदाइश है अच्छा 32 की पैदाइश है सारे मुसलमान मुसलमान चेत पहले हाँ हिंदू लेकिन मेरी समाली तो पहले हिंदू हाँ पीछे मुसलमान हाँ नहीं वो जो हिंदू तुम्हारे समाले जो कच्ची पक्की पहली उसे पढ़ते हैं उस जमाने जो मास्टर पढ़ाई दे उन्होंने ना तो दसिया ये कोई नहीं मैंने वाकफी मेरे मास्टर के ना इतने आए भैया अस वेखे नहीं वो चले गए हैं तो मतलब इतने पढ़ते चले अस उन्होंने ना तो कोई पता नहीं मुसलमान का पता है उ कोई नहीं मेरे ख्याल एक एक राम दिता मेरे ख्याल कोई है ही मोदी में दस लेने में देख रहे हुए कोई नहीं अच्छा चलो खैर अच्छा इस मज़े जब वो आने दे वही ता हिंदू रहते हैं हाँ हिंदू काफ़ी हैं इस तरह में रख भी हैं जिम्मेदार है या हिंदू वाले जिन्ना जिन्ना दे थोड़ी याददाश्त के मुताबिक जेड़े जेड़े कोई ना हैं उस वक्त जेड़े थे हाँ उन्होंने जरा ना दसिया वाला उमर तो मैं थोड़ी असर शायद तुरंत असें डेढ़ साल बाहर ते सिर भरे रमदे अस मुड़ चले पे रेह सड़का ने बाद दरिया डर गए जाका बदले बदलो गए मुड़ तो अच्छे आए बच्चे ते वैसे वो जेडे सिर भरे एक आई बुद्धू राम ते वो हाई जाता इत बहादुर खान साहब जैदार हैं त्रिलोक चंद आई त्रिलोक चंद जो भी अपने कारोबार तजारत से जायद करें उस तो बाद एक होर बड़ा मशहूर आदमी आई उसमें ज्वाला दास डॉक्टर आई ठीक है जी ਉਹਦਾ ਪੁੱਤਰ ਆਏ ਉਹ ਵੀ ਡਾਕਟਰ ਉਹਨਾਂ ਦੁਨੀ ਚੰਦ ਆਏ ਅੱਛਾ ਜੀ ਉਹ ਇੱਥੇ ਹਾਂ ਲੇਕਿਨ ਉਹ ਸਿਰ ਉਹ ਮੋਹਨ ਜ਼ਿਆਦੀ ਉਮਰ ਦੇ ਹਨ ਥੋੜ੍ਹੇ ਚਿੱਤ ਠੀਕ ਹੋ ਗਿਆ ਉਹ ਕਾਰੋਬਾਰ ਹੀ ਹਿਕਮਤ ਕਰਨ ਦੇ ਹਨ ਆਪਣੇ ਪ੍ਰਾਈਵੇਟ ਅਤੇ ਉਹ ਇਹਨਾਂ ਮਤਲਬ ਇਹ ਜਿਹੜਾ ਦਵਾਖਾਨਾ ਹੈ ਇੱਥੇ ਜੱਬੂਆਣੇ ਬਣਾਇਆ ਹੋਇਆ ਕਿਤੇ ਹੋਰ ਨਹੀਂ ਇੱਥੇ ਜੱਬੂਆਣੇ ਆਏ ਉਹ ਦਵਾਖਾਨਾ ਜੱਬੂਆਣੇ ਅਤੇ ਇਹ ਸਦਾਈਂਦੇ ਕੀ ਹਨ ਹਿੰਦੂ ਜਿਹੜੇ ਹਨ ਉਹ ਹਿੰਦੂ ਹਾਂ ਉਹ ਉਹਨਾਂ ਦੀ ਜ਼ਾਤ ਕੀ ਹੈ नंबरदार राम दिता गल बना राम दिता कबीर जी ना इथे कोई तारा चंद वसन है हाँ जी तारा चंद वसन नहीं नहीं पता पर लाल कोई हो साड़ी संभाल ले तो अगे तो पता नहीं थू दे तुम्हारे तारा चंद हाँ जी जब होने हाँ वसन नहीं छे कोई नहीं होता अगे साड़ी संभाल ले तो अगे तो पता नहीं ਸਾਡੇ ਸਮਾਰੇ ਕੋਈ ਤਾਰਾ ਚੰਦ ਅਸਾਂ ਕਦੇ ਨਹੀਂ ਸੁਣਿਆ ਤੁਹਾਡੇ ਅੱਗੋਂ ਮੈਂ ਕੁਝ ਨਾਂ ਲਈ ਸਨ ਜਿਹੜੇ ਇੱਥੋਂ ਜੱਬੂ ਆਣੇ ਦੇ ਹਿੰਦੂ ਇੱਥੇ ਰਹਿੰਦੇ ਹਾਂ ਉਹ ਹਿੰਦੂ ਹਾਂ ਹਿੰਦੂ 47 ਤੋਂ ਬਾਅਦ ਉਹ ਇੱਥੋਂ ਉੱਠ ਕੇ ਵਗ ਗਏ ਜੋ ਵੀ ਹਾਲਾਤ ਹੋ ਜੀ ਉਹਨਾਂ ਦੇ ਵਿੱਚ ਇੱਕ ਦਾ ਨਾਂ ਸੀ ਤਾਰਾ ਚੰਦ ਵਸਣ ਅੱਛਾ ਇੱਕ ਸਵਾਣੀ ਸੀ ਇਹਦਾ ਨਾਂ ਜੈ ਕਿਸ਼ਨ ਹਾਂ
ਵਸਣ ਜੈ ਕਿਸ਼ਨ ਵਸਣ ਰਾਮ ਨਰਾਇਣ ਵਸਣ ਤੇ ਰਾਮ ਦਿੱਤਾ ਵਸਣ ਗੁਰਾਂ ਦਿੱਤਾ ਵਸਣ ਇਹ ਗੁਰਾਂ ਦਿੱਤਾ ਵਸਣ 15 ਸਾਲ ਦਾ ਹਾਈ ਜੇਲ ਇੱਥੋਂ ਉਜੜ ਕੇ ਗਿਆ ਅੱਛਾ ਇਹ ਇੱਥੋਂ ਜੱਬੂ ਆਣੇ ਦੇ ਰਹਿਣ ਵਾਲੇ ਹਨ ਉਹਨਾਂ ਇਹ ਜ਼ਿਕਰ ਕੀਤਾ ਕਿ ਬਈ ਸਾਡੇ ਵੱਡਕੇ ਜਿਹੜੇ ਘਰ ਦੇ ਬਣਾਉਂਦੇ ਹਾਂ ਇੱਥੋਂ ਦਾ ਜਿਹੜਾ ਜ਼ੈਲਦਾਰ ਹਾ ਉਸ ਵਕਤ ਮੀਨਾ ਉਹਦਾ ਇੱਥੇ ਥੱਲੇ ਉਹਨਾਂ ਭੇਜਿਆ ਸੀ ਬਹਾਦਰ ਖਾਨ ਸਾਡੇ ਘਰ ਚ ਇਹਨਾਂ ਦੇ ਨਾਂ ਲੈ ਜਾਂਦੇ ਬਾਕੀ ਥਾਂ ਸਰਦਾਰੀ ਨਾਂ ਜ਼ੈਲਦਾਰ ਦੀ ਆਈ ਹਾਂਜੀ ਤੇ ਇਹ ਮੈਂ ਜਿਹੜੇ ਤੁਹਾਨੂੰ ਨਾਂ ਲੈ ਇਹਨਾਂ ਦੇ ਚੋਂ ਫੈਮਿਲੀ ਚੋਂ ਕਿਸੇ ਨੂੰ ਰਾਮ ਜੀ ਤਾਂ ਹਾਈ ਵਾਕਿਆ ਲੇਕਿਨ ਉਹ ਸਾਧ ਬੜੀ ਜ਼ਿਆਦੀ ਉਮਰ ਦਾ ਹੈ ਨਹੀਂ ਉਹ ਤਾਂ ਮਕਸਦ ਹੈ ਕਿ ਇਹ ਤਾਂ ਵੱਡੇ ਹੀ ਲਾਜ਼ਮੀ ਗੱਲ ਜਿਵੇਂ ਹੁਣ ਤੁਸੀਂ ਬਜ਼ੁਰਗ ਬੈਠੋ ਕੋ ਤੁਹਾਡੀ ਆਲ ਉਲਾਦ ਹੈ ਗੁਨਾ ਦੀ ਆਲ ਉਲਾਦ ਹੀ ਹੋਇਆ ਗੱਲ ਹੀ ਹੋ ਰਹੀ ਨਾ ਲੇਕਿਨ ਉਹਨਾਂ ਆਪਣੇ ਬਜ਼ੁਰਗਾਂ ਵੱਡਿਆਂ ਦੇ ਨਾਂ ਲੈਣ ਜਿਹੜੇ ਉਹਨਾਂ ਦੇ ਦਾਦੇ ਪੜਦਾਦੇ ਜਿਹੜੇ ਇੱਥੇ ਰਹੇ ਹੈ ਰਾਮ ਜੀ ਤਾਂ ਹਾਈ ਵਾਕਿਆ ਤੇ ਉਹਨਾਂ ਦੇ ਜਿਹੜੇ ਘਰ ਇੱਥੇ ਹਾਂ ਜੇ ਬਣੇ ਕਿੱਥੇ ਕਰਕੇ ਹਾਂ ਉਹਨਾਂ ਦੇ ਘਰ ਖਤਮ ਹੋ ਗਏ ਮਤਲਬ ਇਸ ਪਾਸੇ ਆਏ ਜੋ ਰਾਮ ਚੰਦਰ ਜੋਹਰਦਾਸ ਹੋਏ ਡਾਕਟਰ ਆਈ ਤੇ ਉਹ ਡਾਹ ਡੁੱਬ ਗਏ ਹੁਣ ਨਵੀਂ ਆਬਾਦੀ ਹੋ ਗਈ ਮਕਾਨ ਬਣ ਗਏ ਕਿਸੇ ਸਾਈਡ ਤੇ ਅੱਛਾ ਉਸ ਵੈਸੇ ਉਹਨਾਂ ਦੇ ਘਰ ਉਸ ਲਈ ਪੱਕੇ ਬਣੇ ਹੋਏ ਜਾਂ ਕੱਚੇ ਹਨ ਕੋਈ ਕੱਚੇ ਗਏ ਨਾ ਤੇ ਪੱਕੇ ਇਹ ਲੈ ਮੇਰੇ ਪਾਸ ਇਹ ਹੋ ਗਿਆ ਅੱਛਾ ਹਾਂ ਤੇ ਇੱਥੇ ਉਸ ਲਈ ਮਤਲਬ ਇਹ ਹਿੰਦੂ ਦੁਕਾਨਦਾਰੀ ਜ਼ਿਆਦਾ ਕਰਦੇ ਆ ਹਾਂ ਜ਼ਿਆਦਾ ਦੁਕਾਨਦਾਰ ਹਨ ਕੋਈ ਖੇਤੀ ਜਿਹਨਾਂ ਦੇ ਰਕਬੇ ਨੂੰ ਖੇਤੀ ਕਰਦੇ ਆ ਬਾਕੀ ਦੁਕਾਨਦਾਰ ਹਨ ਤੇ ਅਕਸਰ ਇਹ ਗੈਰ ਮੁਲਕ ਭਗਵਾਨ ਜੀ ਬੜੇ ਸ਼ਹਿਰ ਬੰਬਈ ਕਲਕੱਤਾ ਕਿਰਾ ਤੇ ਉਸ ਪਾਸੇ ਕਾਰੋਬਾਰ ਕਰਦੇ ਆ ਅੱਛਾ ਇੱਥੇ ਜਿਹੜੇ ਮਤਲਬ ਜਿਵੇਂ ਛੋਟੇ ਹੁੰਦੇ ਬਾਲ ਦੁਕਾਨ ਤੇ ਸ਼ੀਆਂ ਲੜਵਾਈਂਦਾ ਜੇ ਸੌਦਾ ਲੜਵਾਈਂਦਾ ਜੀ ਜੀ ਤੇ ਦੁਕਾਨਦਾਰ ਬੱਚੇ ਨੂੰ ਉਹਨੇ ਕੋਈ ਨਾਲ ਮੁਫਤ ਸ਼ਾਇਦ ਦੇ ਛੁੜਿੰਦਾ ਹੈ ਹਾਂ ਦੇ ਛੁੜਿੰਦੇ ਹਨ ਉਸ ਨੂੰ ਕੀ ਆਦਨ ਭਲਾ ਉਹ ਦੁਕਾਨਦਾਰ ਹਾਂ ਤੇ ਜੋ ਕੋਈ ਸੌਦਾ ਲੈਣ ਨਾਲ ਵੰਨਿਆ ਦੇਣਾ ਕੋਈ ਬੱਚਾ ਹੋਵੇ ਆ ਤਾਂ ਉਹ ਵੱਲਾ ਨੂੰ ਕੁਛ ਦੇ ਛੁੜਿੰਦੇ ਉਸ ਨਹੀਂ ਉਹ ਰਿਵਾਜ ਆਈ ਨਾ ਉਸ ਲਈ ਦੁਕਾਨਦਾਰ ਨੂੰ ਅਗਲੇ ਦਿਨ ਉਹਨੂੰ ਜੂੰਗਾ ਸਦੇਂਦੇ ਨੇ ਰੂੰਗਾ ਸਦੇਂਦੇ ਮਹਾਜਰ ਲੋਕ ਰੂੰਗਾ ਸਦੇਂਦੇ ਨੇ ਕੋਈ ਸਾਡੇ ਜੂੰਗਾ ਸਦੇਂਦੇ ਨੇ ਤੁਹਾਡੇ ਇੱਥੋਂ ਦੇ ਲੋਕ ਕੇ ਸਦੇਂਦੇ ਹਨ ਅਸਾਂ ਤਾਂ ਬੂੰਗਾ ਤਾਂ ਲੋਹੇ ਜਾਟ ਲਾਉਂਦੇ ਬੂੰਗਾ ਤਾਂ ਦਿੰਦੇ ਹਨ ਜਿਹੜੇ ਕੋਈ ਚੋਰੀ ਚੋਰੀ ਕਰਦੇ ਹਨ ਤੇ ਕਾਸ਼ ਲਾ ਲੈਂਦੇ ਹਨ ਰਾਹ ਵੀ ਖਾਂਦੇ ਹਨ ਹਾਂ ਬਈ ਉਹ ਚੋਰੀ ਕਰ ਲਿਆ ਅਸੀਂ ਇਸੇ ਪੈਸੇ ਦਿੰਦੇ ਨੇ ਉਹ ਵੀ ਕਾ ਉਹ ਕੁਛ ਦਿੰਦੇ ਹਨ ਉਹ ਮੁਸਲਮਾਨ ਹੀ ਕਹਿੰਦੇ ਆ ਨਹੀਂ ਉਹ ਠੀਕ ਹੈ ਲੇਕਿਨ ਦੁਕਾਨਦਾਰ ਜਿਹੜਾ ਬਾਲ ਨੂੰ ਜੇ ਮੱਛੀ ਟਾਫੀ ਪਤਾਸਾ ਟਾਂਗਰੀ ਉਸ ਵਕਤ ਜਿਹੜਾ ਸੌਦੇ ਦੇ ਨਾਲ ਜਿਹੜਾ ਉਂਜ ਬਾਲ ਨੂੰ ਦੇ ਛੁੜਨਦੇ ਆ ਕੋਈ ਖਾਸ ਨਾ ਕੋਈ ਨਹੀਂ ਲਫ਼ਜ਼ ਕੋਈ ਨਹੀਂ ਤੁਹਾਡੇ ਵਾਸਤੇ ਤੁਹਾਡੀ ਯਾਦ ਹੀ ਕੋਈ ਨਹੀਂ ਮੁੰਜੇ ਬੱਚੇ ਨੂੰ ਵਿਦਾਵਣ ਗਾਹਕ ਨੂੰ ਖੁਸ਼ ਕਰਨ ਵਾਸਤੇ ਬੱਚੇ ਨੇ ਕਾਸ਼ ਬਦਾ ਜੋੜੀ ਰਹਿੰਦੇ ਉਸ ਨੂੰ ਖਬਰ ਠੀਕ ਹੋ ਗਿਆ ਅੱਛਾ ਇੱਥੇ ਕਿਹੜੀ ਕਿਹੜੀ ਬਰਾਦਰੀਆਂ ਜੱਬੂ ਆਣੇ ਰਹਿੰਦੀਆਂ ਨੇ ਉਸ ਲਈ ਫੈਮਿਲੀ ਹਾਂ ਨਹੀਂ ਮਤਲਬ ਕੌਮਾਂ ਕਿਹੜੀ ਰਹਿੰਦੀਆਂ ਨੇ ਇੱਥੇ ਹਿੰਦੂਆਂ ਦੀ ਮੁਸਲਮਾਨ ਤੇ ਹਿੰਦੂ ਜਿਹੜੇ ਵੀ ਇੱਕ ਹਿੰਦੂਆਂ 'ਚੋਂ ਇੱਕ ਹਥਿਆਰ ਹਨ ਤੇ ਉਹ ਜਿਹੜੇ ਕਿਸਾਨ ਦੇਸ਼ਾਂ ਦੇ ਪਏ ਉਹ ਬੜੇ ਖੁਸ਼ ਸੀ ਹੋਰ ਨਹੀਂ ਮਤਲਬ ਇੱਥੇ ਜਿਵੇਂ ਹੁਣ ਸਿਆਲ ਕੌਮ ਰਹਿੰਦੀ ਹੈ ਸਿਆਲ ਮੁਸਲਮਾਨ ਤਾਂ ਹੋਏ ਮੁਸਲਮਾਨ ਦੀ ਜੱਬੂਆਂ ਨੇ ਸਿਆਲ ਹੋਏ ਤੇ ਇਹਨਾਂ ਦੀ ਤਾਦਾਦ ਜ਼ਿਆਦਾ ਹਾਈ ਹਾਂ ਮੁਸਲਮਾਨ ਹਾਂ ਮੁਸਲਮਾਨ ਤਾਦਾਦ ਜ਼ਿਆਦਾ ਬਣਾ ਦੀ ਥੋੜ੍ਹੀ ਹੈ ਹਿੰਦੂਆਂ ਦੀ ਥੋੜ੍ਹੀ ਆ ਕਿਤਨੇ ਘਰ ਹੋ ਸਣੇ ਹਿੰਦੂਆਂ ਦੇ ਇੱਥੇ ਹਿੰਦੂਆਂ ਦੇ ਹਿੰਦੂਆਂ ਦੇ ਘੱਟ ਤੋਂ ਘੱਟ ਮੇਰੇ ਕੇ ਤਕਰੀਬਨ 35 ਘਰ ਦੋਸਤ ਹਨ ਤੇ ਉਸ ਲਈ ਇਹ ਜੱਬੂਆਂ ਦੀ ਆਬਾਦੀ ਕਿਤਨੀ ਕੁ ਸੀ ਉਸ ਲਈ ਆਬਾਦੀ ਹੈ ਹੋ ਸੀ ਮੈਂ ਸਭ ਅੰਦਾਜ਼ਾ ਅਗਲੇ ਵਕਤ ਹੋਇਆ ਉਸ ਦੇ ਉੱਤੇ ਮੁੜੇ ਆਬਾਦ ਹੋਏ ਲੋਕ ਭੇੜ ਹੈ ਨਾ ਥੋੜੇ ਜਿਹਾ ਮੁੜੇ ਸਾਰੇ ਲੋਕ ਹਨ ਮੌਜੇ ਦੇ ਮਾਲਕ ਹੀ ਹਨ ਰਕਬੇ ਹਨ ਮੌਜੇ ਮੁੰਜੇ ਮੁੰਜੇ ਕਹਿੰਦੇ ਭੁੱਖ ਲੱਗੇ ਮੁੰਜੇ ਮਕਾਨ ਕਰਦੇ ਗਏ ਮੁੜ ਇਸ ਵਾਰ ਗਲੀਆਂ ਥੋੜ੍ਹੀਆਂ ਖੁੱਲ੍ਹੇ ਮਕਾਨ ਨਾ ਕਰ ਸਕਦੇ ਜੋ ਅਕਬਰ ਉਹ ਆਬਾਦੀ ਜਿਹੜੀ ਭੇੜ ਆਈ ਨਾ ਉਹ ਥੋੜ੍ਹਾ ਆਈ ਤਾਂ ਇਹ ਵਜ੍ਹਾ ਤਾਂ ਨਹੀਂ ਕਿ ਬਈ ਜਦੋਂ ਸਿਲਾਬ ਦਰਿਆ ਚਨਾ 'ਚ ਪਾਣੀ ਚੜਿਆ ਅਤੇ ਸਿਲਾਬ ਆ ਗਿਆ ਤਾਂ ਮੁੜ ਮਕਾਨ ਲੋੜ ਪੈਂਦੇ ਆ
پچھلے سلام میں پتا ہے لیکن اگلے سلام میں پتا نہیں پر لال کیوں نہیں بنا دی سونی گھڑی بچن تھی اج بھیڑا ہے تو بھیڑ بھڑکی ہے چھوڑی ٹبی جی تو اتنے لوگوں مکان پتے ہوئے ہیں تو اس لئے اتنے لوگ پانی پیمے کیوں پانی پیمے دا انتظام کیا ہے انتظام خوب چل دیا ہیں اس لئے خوب ہوں دیا ہیں یہ نلکے ہوں نلکے ہی تھوڑے ہیں بہت تھوڑے ہیں نلکوں میں کوئی ایک فیصدی نلکے ہیں تو باقی خوب ہوں دیا ہیں خوب ہوں دیا لوگ پانی پا لے دیا ہیں بھائی کھیتی باڑی خوب ہوں دیا ہوں دیا ہے یہ ٹیو ویل وغیرہ یہ گاشا نہیں ہوگی اچھا جڑے خوب ہوں دیا ہیں اس لئے وہ جڑے لوٹے ہیں وہ پکے ہوں دیا ہیں یا کچے کچے بھی ہوں دیا ہیں پکے ہی ہوں دیا ہیں لوٹ دے ہی ہوں دیا ہیں تو کچے میٹی دے ہی ہوں دیا ہیں اچھا تو جڑا یہ کوئی تو یاد بندہ بھی جیسے لئے کوئی موڑ اتھے کبھار بھی رہن دے اسے ہاں کبھار سارے کام ہیں کمی بند دے لیا ਕੁਬਾਰ ਹੋ ਗਏ ਹਾਂ ਜਿਹੜੇ ਕਾਰੋਬਾਰ ਕਰਦੇ ਉਹਨਾਂ ਨੂੰ ਕਮੀ ਸਦੇ ਦੇ ਆ ਅੱਛਾ ਹਾਂ ਕੁਬਾਰ ਹੋ ਗਏ ਹਾਂ ਮੋਚੀ ਕੁਬਾਰ ਮੋਚੀ ਦੂਸਰੇ ਹਨ ਲੋਹਾਰ ਹਾਂ ਹਾਂ ਜ਼ਰਖਾਨ ਠੀਕ ਹੈ ਇਹ ਆ ਅੱਛਾ ਦਾਣੇ ਪਹਿਵਣ ਕਾਣ ਤੋਂ ਸਿੱਖੀ ਦੇ ਵੈਂਦੇ ਆ ਦਾਣੇ ਪਹਿਵਣ ਅਕਸਰ ਹੁੰਦੇ ਆ ਆ ਘਰਾਂ ਦੇ ਚੱਕੀਆਂ ਲੱਗੀ ਹੁੰਦੀਆਂ ਹੱਥ ਵਾਲੀ ਲੋਕ ਹਾਂ ਔਰ ਤਾਂ ਆਪ ਹੀ ਰਹਿੰਦੇ ਆ ਠੀਕ ਆ ਤੇ ਇੱਕ ਥੋੜੀ ਘਣੀ ਮਸ਼ੀਨਾਂ ਹੁੰਦੀਆਂ ਇੱਥੇ ਮਸ਼ੀਨ ਰਸ਼ੀਦਪੁਰ ਹੁੰਦੀ ਹੈ ਉੱਥੋਂ ਦਾਣੇ ਪਿਆ ਲੈਂਦੇ ਆ ਸੇ ਅੱਛਾ ਉਹ ਜਿਹੜੀ ਮਸ਼ੀਨ ਹਾਈ ਉਹ ਕਾਲੇ ਤੇਲ ਤੇ ਚੱਲਦੀ ਹੈ ਆਟੇ ਉਸੇ ਤੇਲ ਤੇ ਚੱਲਦੀ ਹੈ ਉਹ ਤੇਲ ਆ ਚੱਕੀ ਜੀ ਜੀ ਕਿੰਨੀਆਂ ਜਗ੍ਹਾ ਤੇ ਉਹ ਆਪਣੇ ਤੇ ਜੰਦਰਾ ਸਾ ਦੇਂਦੇ ਨੇ ਜਾਂ ਕੋਈ ਉਹ ਖਰਾਸ ਸਾਡੇ ਪਾਸੇ ਅਸੀਂ ਤਾਂ ਉਹ ਵੀ ਖਰਾਸ ਹੀ ਹੁੰਦੀ ਹੈ ਉਸ ਤੇ ਆਟਾ ਪੀਸਦੇ ਹੈ ਅੱਛਾ ਹਾਂ ਉੱਠ ਚੱਲਦੇ ਹਨ ਖਰਾਸ ਤੇ ਦਾਣ ਦੀ ਚੱਲਦੇ ਹਨ ਠੀਕ ਹੈ ਅੱਛਾ ਇਹ ਮੋੜ ਜਿਹੜਾ ਹਿੰਦੂਆਂ ਇੱਥੇ ਰਹਿੰਦੇ ਹਾਂ ਤੇ ਮੁਸਲਮਾਨਾਂ ਦਾ ਆਪਸ ਵਿੱਚ ਵਸੇਵਾ ਕੀ ਹੋ ਜਾ ਹੈ ਕਿਵੇਂ ਰਹਿੰਦੇ ਆ ਆਪਸ ਵਿੱਚ ਬੜੇ ਅੱਛੇ ਤੇ ਲੋਕ ਆ ਤਾਂ ਇੱਕ ਦੂਜੇ ਦੀ ਖੁਸ਼ੀ ਗਮੀ ਸ਼ਰੀਕ ਹੁੰਦੇ ਆ ਬਿਲਕੁਲ ਹੁੰਦੇ ਆ ਇੱਕ ਦੂਜੇ ਖੁਸ਼ੀ ਗਮੀ ਜਮਦੇ ਆ ਨੇ ਇੱਕ ਹਿੰਦੂ ਦੇ ਪਕੋ ਦੇ ਮੁਸਲਮਾਨ ਖਾ ਰਹੇ ਨੇ ਆ ਹਿੰਦੂ ਥੋੜਾ ਕਮ ਨਹੀਂ ਦਿੰਦੇ ਨਾ ਕਮ ਦੇ ਅੱਛਾ ਆ ਉਹ ਮਤਲਬ ਇਹ ਜਿਹੜਾ ਨਾ ਸਾਨੂੰ ਉਹ ਨਿੱਜੇ ਸਮਝਦੇ ਆ ਹਾਂ ਹਾਂ ਆ ਅਸਾਂ ਉਹਨਾਂ ਦੇ ਘਰ ਬੜ ਵਜਾ ਆ ਨਾ ਤੇ ਉਹ ਫਿਰ ਉਸ ਨੂੰ ਸਾਥ ਦੋਂਦੇ ਆ ਤੇ ਉਹਨੂੰ ਚੋਪੇ ਦਿੰਦੇ ਆ ਤੇ ਸਫਾਈ ਕਰਦੇ ਆ ਉਹ ਤਾਂ ਮਤਲਬ ਉੱਥੇ ਬਾਂਧ ਠੀਂਦੇ ਆ ਵਿਆਹ ਨੇ ਭੇਟ ਗਈ ਹਾਂ ਬਾਕੀ ਹਾਲ ਵਿਆਹ ਦੇ ਅਸਾਂ ਭੇਟ ਗਏ ਆ ਭੇਟ ਗਏ ਤੇ ਗਣਾ ਉਹ ਗਾਜ ਗਾਇ ਦੀ ਫੋਸੀ ਇਸਤੇਮਾਲ ਕਰਦੇ ਆ ਉਹਦੇ ਨਾਲ ਉਹ ਸਾਰੇ ਚੌਕੀ ਸਾਹਿਬ ਅਸਾਂ ਚੂਨੇ ਚੂਨ ਕਰਨੇ ਆ ਸੀਮੈਂਟ ਉਹ ਗਾਜ ਦੀ ਫੋਸੀ ਲੈਂਦੇ ਆ ਤੇ ਉਹ ਇਤਨ ਪਾਲ ਜਾਂਦੇ ਆ ਜੋ ਆਪਣੀ ਰੋਟੀਆਂ ਜਿਹੜੀਆਂ ਨਾ ਉਹ ਫਿਰ ਉਹ ਥਾਲੀ ਵਗੈਰਾ ਜਾਂ ਹੋਰ ਟ੍ਰੇ ਛੇ ਨਾ ਰੱਖਦੇ ਉਸੇ ਉੱਤੇ ਬੂਹਾਂ ਦੇ ਉੱਤੇ ਰੱਖ ਛੁੱਟੇ ਜਾਂ ਜਿੱਥੇ ਫੋਸੀ ਲੱਗੀ ਹੋਈ ਹੈ ਸੁੱਕੀ ਹੋਈ ਉਹ ਉੱਥੇ ਰੋਟੀਆਂ ਪਾ ਕੇ ਖਾਂਦੇ ਹਨ ਉਹ ਇਸ ਤਰ੍ਹਾਂ ਉਤਬਾਰ ਰਹਿ ਜਾਂਦੇ ਹਨ ਅੱਛਾ ਤੇ ਉਸ ਲਈ ਜਿਹੜੇ ਉਹਨਾਂ ਦਾ ਇਹਨੇ ਪਹਿਨਾਵਾ ਕੀ ਹੋ ਜਾਂਦਾ ਹੈ ਜਿਵੇਂ ਹਿੰਦੂਆਂ ਦਾ ਕੱਪੜੇ ਕਿਵੇਂ ਪਹਿਨਦੇ ਆਮ ਜਿਵੇਂ ਸਾਡੇ ਹੁਣ ਮੈਂ ਪਾਕ ਬੰਦੇ ਬੈਠਾ ਇੰਜਾਂ ਚਾਦਰ ਹੁੰਦੀ ਹੈ ਤੇ ਕਮੀਜ਼ ਹੁੰਦੇ ਹਨ ਕਿ ਕੋਈ ਪੜ੍ਹੇ ਲਿਖੇ ਤਾਂ ਸਲਵਾਰ ਹੁੰਦੀ ਹੈ ਅੱਛਾ ਨਹੀਂ ਉਹ ਜਿਵੇਂ ਸਾਨੂੰ ਮਾਂ ਦੇ ਪਿੱਛੇ ਬੋਧੀ ਸ਼ੋਧੀ ਰੱਖੀ ਹੋਈ ਹੁੰਦੀ ਹੈ ਜਾਂ ਗੱਲੋਂ ਨੰਗੀ ਜਾਂ ਗਾਲ ਚੋੜ ਲੰਮਾ ਜਾਂ ਧਾਗਾ ਪਾਇਆ ਹੁੰਦਾ ਜਾਂ ਮਣਕੇ ਸ਼ਾਇਦ ਹਾਂ ਚਪਾਂ ਦੇ ਆਂ ਦੇ ਕੋਈ ਕੋਈ ਸੰਦੇ ਆ ਨਾ ਉਸ ਮਣਕੇ ਲੱਗੇ ਕੋਈ ਨਾ ਕੋਈ ਉਹ ਪਾਏ ਉਹ ਮੁਤਬਾਰਕ ਸਮਝਦੇ ਆਂ ਕੋਈ ਆਪਣੇ ਬੜਕੀਆਂ ਦੇ ਕੋਈ ਰਿਵਾਜ ਬਣ ਅੱਛਾ ਇੱਥੇ ਮੁੜ ਜਬਵਾਣੇ ਉਸ ਲਈ ਕੋਈ ਮੰਦਰ ਸ਼ੰਦਰ ਵੀ ਹਾਂ ਹਾਂ ਮੰਦਰ ਹਾਂ ਕਿੱਥੇ ਕਰਕੇ ਇਸ ਪਾਸੇ ਇੱਥੇ ਮਗ ਹੁਣ ਬਾਅਦ ਜਿਹੜੇ ਬਾਅਦ ਨੇ ਉੱਥੇ ਅੱਛਾ ਤੇ ਉਹ ਡਾਇਗ ਦੇ ਮਦਰ ਖਾਲਾ ਕੋਈ ਨਹੀਂ ਠੀਕ ਹੈ ਹਾਂ ਅੱਛਾ ਉਹ ਮੰਦਰ ਪੱਕਾ ਬਣਿਆ ਹੋਇਆ ਹਾਂ ਪੱਕਾ ਬਣਿਆ ਹੋਇਆ ਸਿੱਧੂ ਤਾਂ ਹੀ ਖੜੋ ਜੀ ਠੀਕ ਹੈ ਤੇ ਇਹ ਇਸ ਤੋਂ ਇਲਾਵਾ ਯਾਨੀ ਕਿ ਜਿਵੇਂ ਹਿੰਦੂ ਲੋਕ ਪਿੱਪਲ ਦੀ ਜੰਡੀ ਦੀ ਪੂਜਾ ਕਰਦੇ ਹਨ ਹਾਂ ਇੱਥੇ ਵੀ ਕੋਈ ਕਰਦੇ ਆ ਕਰਦੇ ਆ ਇੱਥੇ ਕੀ ਸ਼ਰੇ ਦਰਖਤ ਦੀ ਪੂਜਾ ਕਰਦੇ ਉਹ ਜੰਡੀ ਦੀ ਕਰਦੇ ਆ ਜੰਡੀ ਦੀ ਕਰਦੇ ਜੀ ਉਹਦੀ ਕੀ ਨਿਸ਼ਾਨੀ ਉਹਦੇ ਜਦ ਧਾਗੇ ਬਲੇਂਦੇ ਆ ਸੋਸ ਦੇ ਬਲੇਂਦੇ ਆ ਜਿਹੜਾ ਖੁਸ਼ ਗਮੀ ਜਦ ਹੁੰਦੇ ਆ ਉਹਨਾਂ ਦੀ ਸ਼ਾਦੀ ਸ਼ੁਦੀ ਹੋਵੇ ਆ ਉਹ ਛੇਣੇ ਖੜ ਗਏ ਨੇ ਤਾਂ ਸਾਈਂ ਜਦ ਹੇਠ ਹੋ ਜਾਂਦੇ ਆ ਉੱਤੇ ਬਣ ਕੇ ਨੱਚਦੇ ਛੇਤੇ ਆ ਦੇ ਕਮਰੇ ਦੇ ਆ ਅੱਛਾ ਤੂੰ ਤਾਂ ਕੋਈ ਨਹੀਂ ਕੀ ਆਉਂਦੇ ਉਹਨਾਂ ਦੀ ਕੋਈ ਸ਼ਾਦੀ ਖਾਦੀ ਹੈ ਹਾਂ ਖਾਦੀ ਉਸੇ ਅੱਛਾ ਉਹਦੇ ਉਹਦੇ ਮੁਸਲਮਾਨ ਤਲਕਾਤ ਹਨ ਉਹ ਹਲਵਾ ਚਲ ਬਣੇ ਜਾਣ ਉਹ ਕੰਮ ਹੁੰਦ ਸ਼ਾਦੀ ਬਣਾਉਂਦੇ ਨੇ ਕਰੇਂਦੇ ਮੁਸਲਮਾਨ ਹਨ ਉਹ ਮੁਸਲਮਾਨ ਬਣੇ ਜਾਣ ਹਲਵੇ ਚਲ ਬਣੇ ਜਾਣਦੀਆਂ ਅੱਛਾ ਉਹਨਾਂ ਦੇ ਪਕਾਉਣ ਵਾਲੇ ਮੁਸਲਮਾਨ ਮੁਸਲਮਾਨ ਬੜੇ ਬੜੇ ਕੜਾ ਹੁੰਦੇ ਹਨ ਬੜੇ ਵੱਡੇ ਵੱਡੇ ਅੱਛਾ ਉਹ ਕੜਾ ਭਰ ਭਰ ਕੇ ਬਣੇ ਜਾਣ ਮੁਸਲਮਾਨਾਂ ਨੂੰ ਦਿੰਦੇ ਆਉਂਦੇ ਉਹ ਆਪ ਮੁਸਲਮਾਨ ਦੇਵਣ ਵਾਲੇ ਮੁਸਲਮਾਨ ਦੇ ਚਾਹ ਕੇ ਉਹਨਾਂ ਦੇ ਹੁਕਮ ਨਾਲ ਉਹ ਬੜਾ ਆਉਂਦੇ ਹਨ ਲੋਕਾਂ ਦੇ ਘਰਾਂ ਵਿੱਚ ਅਤੇ ਉਸ ਲਈ ਜਿਹੜੀ ਇਹ ਯਾਨੀ ਹੈ ਰੋਟੀ ਪੱਕੀ ਹੋਈ ਦਿੰਦੇ ਹਨ ਹਾਂ ਪੱਕੀ ਦਿੰਦੇ ਹਾਂ ਅੱਛਾ ਉਹ ਮੋਜੀ ਨੂੰ ਮੁਸਲਮਾਨ ਆਪ ਕਹਿੰਦੇ ਆ ਨਹੀਂ ਮਸਾਦ ਹੁਣ ਅਗਰ ਫਰਜ਼ ਕਰ ਤੁਹਾਡੇ ਘਰ ਉਹਨਾਂ ਚਾਵੀ ਰੋਟੀ ਕਰਨੀ ਹੈ ਤੇ ਤੁਹਾਡੇ ਘਰ ਦੇ ਜਿੰਨੇ ਫਰਜ਼ ਹੋਵਣਾ ਹਾ ਉਹਨਾਂ ਦਾ ਹਿਸਾਬ ਤਾਂ ਰੱਖ ਕੇ ਰੋਟੀ ਕਰ ਲੈਂਦੇ ਆ ਜਾਂ ਆਪਣਾ ਹਿਸਾਬ ਤਾਂ ਨਾਲ ਕਰ ਲੈਂਦੇ ਨਹੀਂ ਨਹੀਂ ਸਵਾਲ ਕਰ ਛੜਿੰਦੇ ਆ ਥੋੜੀ ਜਿਹੀ ਅੱਛਾ ਕੋਈ ਜ਼ਰੂਰੀ ਗੇਣ ਕੇ ਨਾਲ ਲੈਂਦੇ ਤੇ ਉਸ ਲਈ ਜਿਹੜੀਆਂ ਜੰਗਾਂ ਹਨ ਉਹ ਕਿਸ ਤੇ ਵੈਂਦੀਆਂ
ਜਿੰਨਾ ਇਹ ਮਾਤੇ ਮੰਨਣ ਆ ਤਾਂ ਉੱਠੇ ਤੇ ਬਹਿੰਦੇ ਹਨ। ਅੱਛਾ, ਅਸ ਮੁਸਲਮਾਨ ਹੀ ਉੱਠੇ ਤੇ ਬਹਿੰਦੇ ਹਾਂ ਅਤੇ ਜੇ ਸੌੜੀਆਂ ਮੈਂ ਨਾ ਤਾਂ ਗਰਮ ਨਾਲ ਢੋਲ ਛੋਲ ਲੱਗੇ ਹੁੰਦੇ ਹਨ ਪਿੱਛੇ ਮਸਾਲੇ ਨੂੰ ਅਤੇ ਉਹ ਉਹਨਾਂ ਨੂੰ ਸ਼ੇਰੇ ਸ਼ੇਰੇ ਬਣਾਉਂਦੇ ਹਾਂ। ਹਾਂ ਬਣਦੇ ਹਨ, ਬਸ ਹੱਥ ਚੁਣਾ ਨੂੰ ਛੁਰੀ ਛੁਰੀ ਬਣਾਉਂਦੇ ਹਾਂ, ਛੁਰੀ ਰਹੀ ਹੁੰਦੀ ਹੁੰਦੀ ਹਨ ਆਉਂਦੀ ਹਨ ਛੁਰੀ ਵੀ ਇੱਥੇ ਗਾਨਾ ਬਣਦੇ ਹੁੰਦੇ ਹਨ ਮੁਸਲਮਾਨ ਹੀ ਹੁਣ ਕਰੇ ਨਾਂ ਦੇ ਛੜੋਲੀ ਛੜੋਲੀ ਬਣਾਉਂਦੇ ਹਾਂ ਬਰੇਂਦੇ ਉਸ ਇਰਜ਼ਾ ਮਿਲ ਹੈ ਨਹੀਂ ਦੀਵਾਦੀ ਜਿਹੜੀ ਮੁਸਲਮਾਨ ਕੋਲ ਹੈ। ਅੱਛਾ, ਮੋੜ ਜੇ ਕੋਈ ਹਿੰਦੂ ਮਰ ਵੰਜਿਆ ਹਾਂ ਤਾਂ ਉਹਨੂੰ ਕਿੱਥੇ ਜਾ ਕੇ ਸੜੇਂਦੇ ਆ? ਉਸ ਨੇ ਨਾ ਬੰਨਣ ਮਹਿੰਦੀ ਮਰ ਵੰਜਿਆ ਹਾਂ, ਉਸ ਨੂੰ ਇਸ ਮਸਾਨ ਬਣੇ ਹੁੰਦੇ ਮਸਾਨ ਸੜਦੇ ਆ ਹਾਂ ਤੇ ਉੱਥੇ ਬਣ ਕੇ ਤੁਸੀਂ ਉਹਨੂੰ ਅੱਗ ਲੈਂਦੇ ਆ ਸਾੜ ਦਿੰਦੇ ਆ ਇਸ਼ਾਰ ਦੇ ਨਾਲ ਪਰੋ ਕਰਕੇ। ਅੱਛਾ ਹਾਂ, ਠੀਕ ਠੀਕ। ਅੱਛਾ ਮੋੜ, ਹੁਣ ਇਹ ਦੱਸੋ ਕਿ ਬਈ ਜਿਸਲੇ 1947 ਪਾਕਿਸਤਾਨ ਬਣਿਆ ਉਹਦੀ ਖਬਰ ਇੱਥੇ ਜੱਬੂਆਂ ਨੇ ਕਿਵੇਂ ਆਪਣੀ ਕਿ ਬਈ ਹੁਣ ਪਾਕਿਸਤਾਨ ਬਣ ਗਿਆ? ਪਾਕਿਸਤਾਨ ਉਹ ਜੀ ਬੱਚਾ ਬੱਚਾ ਜਾਣਦਾ ਜਿਹੜੇ ਕਹਿ ਦਿਆ ਮੁਹੰਮਦ ਅਲੀ ਜਨਾਹ ਦੀ ਡਾਕਟਰ ਇਕਬਾਲ ਦੀ ਜ਼ਿੰਦਗੀ ਦੇ ਵਿੱਚ ਇਹ ਮਸਲਾ ਸ਼ੁਰੂ ਹੋਇਆ। ਇਹ ਖਬਰਾਂ ਆਉਂਦੀਆਂ ਹਨ ਸਾਰੇ ਮੁਸਲਮਾਨ ਦੇ ਹਿੰਦੂਆਂ ਕੋਲ ਸੁਣਦੇ ਹਨ, ਹਿੰਦੂ ਜਿਹੜੇ ਹਨ ਪਾਕਿਸਤਾਨ ਦੇ ਮੁਖਾਲਿਫ ਹਨ, ਮੁਖਾਲਿਫ ਗੱਲਾਂ ਕਰਦੇ ਹਨ ਅਤੇ ਮੁਸਲਮਾਨ ਜਿਹੜਾ ਆਦਿ ਹਨ ਪਾਕਿਸਤਾਨ ਸਾਡਾ ਬਣਨਾ ਹੈ ਸਾਡਾ ਬਣਦਾ ਪਿਆ ਅਤੇ ਤੁਸੀਂ ਚਾਹੇ ਸੁਭਾਗ ਬਣਨਾ ਉਹ ਆਦਿ ਹਨ ਅਸੀਂ ਕੋਈ ਨਹੀਂ ਸਾਡੀ ਮਾਲ ਹੈ ਸਾਡੀ ਮਲਕੀ ਹੈ ਅਤੇ ਕੋਈ ਜ਼ਰੂਰਤ ਨਹੀਂ ਪਾਕਿਸਤਾਨ ਬਣਾ ਹੀ ਕੋਈ ਨਹੀਂ ਸਕਦਾ ਗੱਲ ਹੀ ਖਾਏ ਨੇ ਪੜ੍ਹਨਾ ਹੀ ਕੋਈ ਨਹੀਂ ਯਾਦਗਾਰ ਕੇ ਦੱਸੋ ਬਈ ਜਿਸਲੇ 1947 ਪਾਕਿਸਤਾਨ ਦਾ ਐਲਾਨ ਹੋ ਗਿਆ ਤੇ ਜਿਹੜੇ ਇੱਥੇ ਹਿੰਦੂ ਰਹਿੰਦੇ ਹਨ ਉਹ ਮੁੜੋ ਕਿਵੇਂ ਕਿਵੇਂ ਇੱਥੋਂ ਗਏ? ਉਹ ਜੀ ਹਿੰਦੂ ਜਿਹੜੇ ਰਹਿੰਦੇ ਹਨ ਉਹਨਾਂ ਨੇ ਇੱਥੋਂ ਉਹ ਸਾਰੇ ਇਕੱਠੇ ਹੋ ਗਏ ਅਤੇ ਚਲੇ ਗਏ ਇੱਥੇ ਰਸ਼ੀਦਪੁਰ। ਯਾਨੀ ਹਿੰਦੂ ਆਮ ਮੁਸਲਮਾਨਾਂ ਤੋਂ ਲੜਾਈ ਸ਼ੁਰੂ ਹੋ ਗਈ ਅਤੇ ਹਿੰਦੂ ਕਤਲ ਹੁੰਦੇ ਗਏ ਇੱਥੇ ਕਤਲ ਸ਼ਤਲ ਕਈ ਨਾਲ ਹੋਏ। ਇਹ ਜਿਹੜੇ ਬਾਦਲ ਖਾਨ ਸਹਿਰਦਾਰ ਆਏ ਨਾ ਉਸਨੇ ਉਹਨਾਂ ਨੂੰ ਪਨਾਹ ਦਿੱਤੀ ਹੈ ਹਾਂ ਇਕੱਠਾ ਕਰਕੇ ਅਤੇ ਉਹ ਜਿਹੜੇ ਨਾ ਇੱਥੋਂ ਚਲੇ ਮੁੜੋ ਇੱਥੋਂ ਇਕੱਠੇ ਹੋ ਗਏ ਨਾ ਮੁੜੋ ਚਲੇ ਗਏ ਉੱਥੇ ਵੱਡਾ ਇਹਨਾਂ ਦਾ ਹਾਈ ਗਰੁੱਪ ਬਣਿਆ ਹੋਇਆ ਇੱਥੇ ਰਸ਼ੀਦਪੁਰ। ਅੱਛਾ, ਰਸ਼ੀਦਪੁਰ ਉੱਥੇ ਉੱਥੇ ਵਾਂਗ ਇਕੱਠੇ ਹੋ ਗਏ ਸਾਰੇ ਜੀ। ਅਤੇ ਇੱਥੋਂ ਲਿਖਿਆ ਜਿਹੜੇ ਹਿੰਦੂਆਂ ਹਨ ਹਿੰਦੂਆਂ ਨੂੰ ਅਲੀ ਖਰਾਣਾ ਕੌਮ ਹੈ ਉਹ ਉਹਨਾਂ ਚੜ੍ਹਾਈ ਕੀਤੀ ਅਸੀਂ ਉਹਨਾਂ ਕਤਲ ਕਰਨਾ ਅਤੇ ਲੁੱਟਣਾ, ਲੇਕਿਨ ਬਾਦਲ ਖਾਨ ਆਪਣੇ ਮੁਸਲਮਾਨ ਦਾ ਮੁਲਕ ਕਾਢ ਲਏ ਡੋਲ ਮਾਰ ਕੇ ਅਤੇ ਉਸ ਅੱਗੋਂ ਆ ਕੇ ਖਬਰਦਾਰ ਜੀ ਚਾਹਿਆ ਤਾਂ ਫਾਇਰਿੰਗ ਕਰ ਸਾਂ ਤੁਰਦਾ ਮੈਂ ਹਿੰਦੂ ਨਹੀਂ ਲੁੱਟਣ ਦੇਣ ਤੁਹਾਨੂੰ। ਉਹ ਫਿਰ ਹਿੰਦੂ ਜਿਹੜੇ ਹਨ ਜਿਹੜੇ ਬਾਅਦ ਦੇ ਹਿੰਦੂ ਹਨ ਉਹ ਫਿਰ ਉੱਤੋਂ ਬਾਅਦ ਉਹ ਰਸ਼ੀਦਪੁਰ ਗਏ ਅਤੇ ਇਹ ਵੀ ਰਸ਼ੀਦਪੁਰ ਚਲੇ ਗਏ ਸਾਰੇ। ਉੱਥੇ ਬੜੀ ਨਾਕਾਮ ਕੀ ਧਰਮਸ਼ਾਲਾ ਹੀ ਉਹਨਾਂ ਦੀ ਇੱਕ ਜਿੱਥੇ ਉਹ ਵਿਆਹ ਕਰਦੇ ਹਨ ਉੱਥੇ ਇਕੱਠੇ ਹੋ ਗਏ ਅਤੇ ਉੱਥੇ ਇੱਕ ਬੜਾ ਖੂਹ ਜਿਹਾ ਬਣਿਆ ਹੋਇਆ ਵਿੱਚ ਕੋਈ ਪਾਣੀ ਛਾਣੀ ਦਾ ਉਹਨੇ ਕੰਮ ਕੀਤਾ ਜਿਹੜੀ ਔਰਤਾਂ ਨੂੰ ਸਾਰੀਆਂ ਇਕੱਠੀਆਂ ਕਰ ਰਹੀਆਂ ਨੇ ਦੋ ਬੰਦੇ ਆ ਗਏ ਲਾਇਕ ਟੋਕਾ ਅਤੇ ਉਹ ਹਰ ਜਿਹੜੀ ਔਰਤਾਂ ਸਾਰਿਆਂ ਦੇ ਸਿਰ ਲਾ ਕੇ ਵੇਚ ਦਿੰਦੇ ਗਏ ਔਰਤਾਂ ਸਾਰੀਆਂ ਨੂੰ ਕੱਪ ਕੇ ਵੇਚ ਛੱਡ ਛੋੜੀਆਂ ਹਾਂ ਜਿਹੜੀ ਜਵਾਨ ਔਰਤਾਂ ਛੱਡ ਛੋੜੀ ਨਾ ਬਾਕੀ ਜਿਹੜੇ ਮੁਸਲਮਾਨ ਆ ਉਸ ਗੋਰਖਾ ਹੁੰਦੀ ਹੈ ਮਿਲਟਰੀ ਜਿਹੀ ਉਹ ਆਏ ਤਾਂ ਉਹਨੂੰ ਚੜਾ ਕੇ ਲੈ ਗਈ ਜੀ ਉਹਨਾਂ ਲੈ ਗਏ ਕਈ ਬਚ ਗਏ ਅਤੇ ਉੱਥੇ ਕਈ ਕਤਲ ਹੀ ਹੋ ਗਿਆ ਹੁਣ ਬੱਸ ਵਿੱਚ ਇਕੱਠ ਹੋਏ ਗਏ ਕੰਪ ਉੱਥੇ ਆਏ ਬੱਸ ਸਥਾਨ ਹੈ ਉੱਥੇ ਕਈ ਕਤਲ ਹੋ ਗਏ ਅਤੇ ਕਈ ਨਿਕਲ ਗਏ। ਨਹੀਂ ਜਿਹੜੇ ਇੱਥੋਂ ਦੇ ਤੁਹਾਡੇ ਜੱਬੂਆਣੇ ਦੇ ਜਿਹੜੇ ਹਿੰਦੂ ਹਨ ਇਹਨਾਂ ਨੂੰ ਹਿਫਾਜ਼ਤ ਨਾਲ ਬਾਦ ਖਾਨ ਅਪਰਾਧ ਛੋੜਿਆ ਰਸ਼ੀਦਪੁਰ ਇੱਥੇ ਕੋਈ ਬੰਦਾ ਨਹੀਂ ਕਤਲ ਹੋਇਆ ਕਾਗਜ਼ਾਤ ਪਈ ਆਈ ਮੁਸਲਮਾਨ ਜਾਇਦਾਦ ਇੱਥੇ ਹਿੰਦੂਆਂ ਦੀ ਤੇ ਉਦੋਂ ਜਿਹੜੇ ਮੁਸਲਮਾਨ ਆਏ ਉਹਨਾਂ ਨੂੰ ਦੇਣ ਦੀ ਗਈ ਸਾਰੀ ਠੀਕ ਉਹ ਗੱਲ ਕਰਦਾ ਪਿਆ ਉਹ ਜਿਹੜੇ ਮੁਸਲਮਾਨ ਇੱਥੇ ਆ ਗਏ ਜਿਤਨੇ ਇੱਥੋਂ ਹਿੰਦੂ ਜਿਹੜੇ ਕੇ ਵਗ ਗਏ ਮੁੜ ਇੱਥੇ ਜਿਹੜੇ ਮੁਸਲਮਾਨ ਆ ਗਏ ਉਹਨਾਂ ਦਾ ਜਿਵੇਂ ਪਿੱਛੋਂ ਕਲੇਮ ਆਇਆ ਉਹਦੇ ਮੁਤਾਬਿਕ ਜ਼ਮੀਨ ਅਲਾਟ ਹੋ ਉਹਦੇ ਮੁਤਾਬਿਕ ਅਲਾਟ ਕਰਾਈਏ ਖਾਨ ਲੇਕਿਨ ਵਿੱਚ ਬਸ ਦੇਣ ਦੀ ਪਟਵਾਰੀਆਂ ਕੀਤੀ ਆਏ ਕੋਈ ਵੇਚ ਹੋਏ ਕੋਈ ਕੀਤੀ ਕੋਈ ਪੈਸੇ ਲੈ ਗਏ ਠੀਕ ਹੋ ਗਏ ਸਮਝ ਗਏ। ਅੱਛਾ ਇੱਥੇ ਮੁੜ ਜਿਹੜੇ ਮੁਹਾਜਰ ਆਇਆ ਆ ਕੇ ਵਸੇ ਇਹ ਤੁਹਾਡੀ ਯਾਦਾਸ਼ਤ ਦੇ ਮੁਤਾਬਿਕ ਕਿਹੜੇ ਇਲਾਕੇ 'ਚ ਉੱਥੋਂ ਆ ਕੇ ਜਿੱਥੇ ਵਸ ਗਏ ਮੁਸਲਮਾਨ? ਹਾਂਜੀ ਮੁਸਲਮਾਨ ਜੀ ਕਈ ਪਾਣੀਪਤੀ ਹੀ ਹਨ ਅਤੇ ਕਈ ਸੀ ਪੰਜਾਬ ਤਕਰੀਬਨ ਪੰਜਾਬ ਵਿੱਚ ਆਇਆ ਮੁਸਲਮਾਨ ਮਸ਼ਰਕੀ ਪੰਜਾਬ ਵਿੱਚ
बाल बच्चे छोटे खेड़ा खेड़ते राणा कौम भी आया ਜਿਵੇਂ ਛੋਟੇ ਹੁੰਦੇ ਬੱਚੇ ਖੇਡਾਂ ਖੇਡਦੇ ਤੁਸੀਂ ਆਪਣੇ ਜ਼ਮਾਨੇ 'ਚ ਛੋਟੇ ਹੁੰਦੇ ਕਿਹੜੀ ਕਿਹੜੀ ਖੇਡਾਂ ਖੇਡੀਆਂ ਅਸਾਂ ਇਹ ਬਸ ਖੇਡਦੇ ਹਨ ਕਿਹੜੀ ਖੇਡ ਖੇਡ ਖਾਸ ਪੜ੍ਹਾਈ ਮਜ਼ਦੂਰਾਂ ਦੇ ਖੇਡ ਖੇਡਾਂ ਸਕੂਲ ਕਰਾਉਂਦੇ ਹਨ ਉਸਤਾਦ ਖੇਡਦੇ ਹਨ ਹਾਂ ਕਬੱਡੀ ਸੱਜਦੇ ਹਨ ਉਹ ਖੇਡਦੇ ਹਨ ਹੋਰ ਵਰਜਿਸ਼ ਕਰਾਉਂਦੇ ਹਨ ਅਤੇ ਬਸ ਇਹੋ ਜਿਹੇ ਹੋਰ ਅਤੇ ਤੁਸੀਂ ਥੱਲੇ ਟਾਟਾਂ 'ਤੇ ਬਣਦੇ ਹਾਂ ਹਾਂ ਟਾਟਾਂ 'ਤੇ ਬਣਦੇ ਟਾਟਾ ਹੁੰਦੇ ਹਾਂ ਸਰਕਾਰੀ ਅਤੇ ਸਕੂਲ ਲੱਗਣ ਦੀ ਕੀ ਨਿਸ਼ਾਨੀ ਹੈ ਟਾਈਮ 'ਤੇ ਲੱਗਦੇ ਹਨ ਅਤੇ ਟਾਈਮ 'ਤੇ ਬੰਦ ਹੁੰਦੇ ਨਹੀਂ ਕੋਈ ਘੜੀ ਲੱਗੀ ਹੋਈ ਹੈ ਹਾਂ ਘੜੀਆਂ ਹੁੰਦੀਆਂ ਹਨ ਕਲਾਕ ਵੱਡੀ ਘੜੀ ਹੁੰਦੀਆਂ ਅੱਛਾ ਇਹੋ ਜਿਵੇਂ ਹੁੰਦਾ ਘੰਟੀ ਅਲਾਰਮ ਅਲਾਰਮ ਖੜਕਦਾ ਪਿੱਤਲ ਦਾ ਦਰਵਾਜ਼ਾ ਬਣਿਆ ਹੁੰਦਾ ਜਿਹੜਾ ਖੜਕਦੇ ਹਨ ਵੱਡੇ ਵੱਡੇ ਹਨ ਇਹ ਜਿਹੜੇ ਲੜਕੇ ਖੜੀ ਹੁੰਦੀ ਹਨ ਅੱਛਾ ਤੁਸੀਂ ਪੜ੍ਹਾਈ 'ਚ ਕੀ ਹੋ ਜਿਹਾ ਹੈ ਉਸ ਵੇਲੇ ਮੈਂ ਨਵਾਂ ਮੁਕਾਬਲਾ ਬੜਾ ਨੰਡਾ ਲਾਇਆ ਕੰਮ ਦਰਮਿਆਨ ਹੀ ਹੈ ਸਰ ਅੱਛਾ ਕੋਈ ਆਪਣਾ ਤਾਲਬ ਇਲਮੀ ਦਾ ਕੋਈ ਯਾਦਗਾਰ ਵਾਕਿਆ ਜਿਸ ਦਿਨ ਤੁਹਾਡੀ ਜ਼ਿੰਦਗੀ ਦਾ ਰੁੱਖ ਬਦਲਿਆ ਹੋਵੇ ਉਹ ਤੁਸੀਂ ਸੁਣਾ ਸਕਦੇ ਹੋ ਖਾਸ ਕਰ ਮੈਂ ਜੀ ਅੱਠਵੀਂ ਜਮਾਤ ਪਾਸ ਕੀਤੀ ਹੈ ਬੱਸ ਵਿੱਚ ਬੱਸ ਹਾਈ ਸਕੂਲ ਮੈਂ ਅੱਠਵੀਂ ਜਮਾਤ ਪਾਸ ਕੀਤੀ ਹੈ ਅਤੇ ਅੱਠ ਪਾਰ ਗਿਆ ਹੁਣ ਮੁੜ ਬੋਏ ਨਾ ਪੜ੍ਹਿਆ ਉਸ ਪਾਕਿਸਤਾਨ ਬਣ ਗਿਆ ਪਾਕਿਸਤਾਨ ਬਣ ਗਿਆ ਅਤੇ ਉਸ ਅਸਾਂ ਨਕਲ ਮਕਾਨੀ ਕਰਕੇ ਇੱਥੇ ਆਇਆ ਸੀ ਅਤੇ ਉਸ ਬਹਾਦਰ ਖਾਨ ਮਿਡਲ ਜਿਹੜੇ ਮਿਡਲ ਪਾਸ ਆਉਣ ਡੇ ਅੱਠ ਜਮਾਤਾਂ ਉਹਨਾਂ ਦੀ ਹਿੰਦੂ ਚਲੇ ਗਏ ਮਾਸਟਰ ਅਤੇ ਸਕੂਲ ਖਾਲੀ ਹੋ ਗਏ ਉਹ ਕਾਫੀ ਉੱਥੇ ਉਹਨਾਂ ਪ੍ਰਾਈਵੇਟ ਮਿਡਲ ਪਾਸ ਜਿਹੜੇ ਆਉਣ ਤਾਲਬ ਉਹਨਾਂ ਨੂੰ ਮੁਲਾਜ਼ਮਤ ਲਾ ਦਿੱਤੀ ਹੁਣ ਮੇਰੀ ਮੁਲਾਜ਼ਮਤ ਲੱਗ ਗਈ ਹੈ ਅਤੇ ਉਸ ਤੋਂ ਬਾਅਦ ਮੈਂ ਸਾਨੂੰ 53 ਹੁਣ ਪੀ ਟੀ ਸੀ ਸਜ਼ਾ ਸਰ ਜੇ ਵੀ ਸਜ਼ਾ ਦਿੰਦੇ ਹਨ ਉਹ ਜੇ ਵੀ ਕੀਤੀ ਉਸ ਤੋਂ ਬਾਅਦ ਮੋਟਰਸਾਈਕਲ ਮੈਂ ਇੱਥੇ ਸਾਨੂੰ 53 ਮੇਰੀ ਮੁਲਾਜ਼ਮਤ ਲੱਗੀ ਹੈ ਅੱਛਾ ਤੁਸੀਂ ਜਿਹੜਾ ਦੱਸਿੰਦੇ ਪਏ ਪਹਿਲੇ ਤੁਸੀਂ ਕਿਸੇ ਹੋਰ ਜਹਾਜ਼ 'ਤੇ ਰਹਿੰਦੇ ਆ ਹਾਂ ਉਹ ਜਹਾਜ਼ ਦਾ ਨਾਂ ਕੀ ਬਸਤੀ ਅਦਮ ਆਈ ਬਸਤੀ ਅਦਮ ਫਤਿਹਾਣਾ ਮਾਰ ਅਦਮ ਫਤਿਹਾਣਾ ਬਸਤੀ ਮਾਰ ਅਦਮ ਬਸਤੀ ਮਾਰ ਅਦਮ ਅਜ਼ਮ ਆਜ਼ਮ ਅਦਮ ਅਦਮ ਅੱਛਾ ਅਦਮ ਹਾਂ ਉਦਮ ਲਫ਼ਜ਼ ਉਦਮ ਉਹ ਮੁਸਲਮਾਨ ਆਏ ਜੀ ਜ਼ਿੰਮੇਦਾਰ ਆ ਇਹਨਾਂ ਦੇ ਮੁਕਾਬਲੇ ਦੇ ਜ਼ਿੰਮੇਦਾਰ ਆ ਉਹਨਾਂ ਦਾ ਵੱਖਰੇ ਰੱਖ ਪਿਆ ਇਹਨਾਂ ਦੇ ਵੱਖਰੇ ਹਾਂ ਅੱਛਾ ਤੁਸੀਂ ਬੈਠੇ ਹੋ ਦਰਿਆ ਦੇ ਲਾਂਦੇ ਪਾਸੇ ਵਾਲੇ ਕੰਢੇ ਤੇ ਹੁਣ ਨਾ ਜੀ ਹਾਂ ਉਸਲੇ ਲਾਂਦੇ ਅਸੀਂ ਉਹ ਉਸਲੇ ਵੀ ਉਹ ਬਸਤੀ ਇਸੇ ਪਾਸੇ ਮੁੰਨੀ ਹੈ ਹਾਂ ਉਸਲੇ ਲਾਂਦੇ ਬਸਤੀ ਲਾਂਦੇ ਪਾਸੇ ਆਈ ਤੇ ਉਹ ਗੰਨਾ ਦੇ ਯਾਦ ਕਿਨਾਰੇ ਹੈ ਬਸਤੀ ਬਿਲਕੁਲ ਉਹ ਮੁੱਢਾ ਹੈ ਗਈ ਵਿੱਚ ਅੱਛਾ ਇਹਨੇ ਤਰ੍ਹਾਂ ਤੁਸੀਂ ਅਸਲ ਮੈਂ ਥੋੜ੍ਹਾ ਕਨਫਿਊਜ਼ ਇਸ ਵਾਸਤੇ ਹੋ ਵੀ ਜਿਹੜਾ ਤੁਸੀਂ ਆਖਣ ਮੈਂ ਬਸਤੀ ਢਹਿ ਗਈ ਦੇ ਯਾਦ ਦੇ ਪਰਲੇ ਪਾਸੇ ਚੜ੍ਹਦੇ ਪਾਸੇ ਵੀ ਇੱਕ ਸੀੜੀਆਂ ਵਾਲਾ ਖੂਹ ਸੀੜੀਆਂ ਵਾਲਾ ਹਾਂ ਸੀੜੀਆਂ ਵਾਲਾ ਸਿਟੀਆਂ ਲਖੂ ਤੇ ਮੇਰੇ ਸਮਝ ਦੇ ਦੋਈ ਮਾਦਾ ਮੁਹੰਮਦ ਦੇ ਨਾਲ ਕਰਕੇ ਅੱਗਾ ਕਰਕੇ ਦੋਈ ਮੁਹੰਮਦ ਤੋਂ ਹਾਂ ਦੋਈ ਮੁਹੰਮਦ ਤੋਂ ਅੱਗਾ ਕਰਕੇ ਦੋਈ ਮੁਹੰਮਦ ਤਾਂ ਜੀ ਇੱਥੇ ਬੜੀ ਵੱਡੀ ਉਹ ਅੱਗਾ ਖਿੜੇ ਬੰਦੇ ਦੋਈ ਮੁਹੰਮਦ ਦੀ ਹਾਂ ਉਹ ਤਾਂ ਦੋਈ ਮੁਹੰਮਦ ਜੀ ਦਾ ਦੇਖਦੇ ਦਰਿਆ ਤੋਂ ਪਹਿਲੇ ਪਾਸੇ ਉੱਥੇ ਉੱਥੇ ਹੋਰ ਜ਼ਿੰਮੇਦਾਰ ਆ ਹੈਟਰੀ ਮੁਤੋਂ ਅੱਗਾ ਕਰਕੇ ਦੋਈ ਹੋ ਜਾਂਦੇ ਉੱਤੇ ਆਈ ਇੱਥੇ ਗਾਇ ਨਹੀਂ ਨਹੀਂ ਉਹ ਤਾਂ ਖੈਰ ਮੈਂ ਕਿ ਸ਼ਾਇਦ ਤੁਹਾਨੂੰ ਉੱਥੋਂ ਦੇ ਕੋਈ ਗੱਲਬਾਤ ਪਤਾ ਨਹੀਂ ਸਾਨੂੰ ਉਹਦਾ ਕੋਈ ਪਤਾ ਨਹੀਂ ਅੱਛਾ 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 ਜੀ ਠੀਕ ਠੀਕ ਅੱਛਾ ਹੁਣ ਤੁਸੀਂ ਇਹ ਦੱਸੋ ਕਿ ਬਈ ਇਸ ਪਾਕਿਸਤਾਨ ਬਣਨ ਦਾ ਮੁਸਲਮਾਨਾਂ ਦੇ ਔਰ ਜਾਂ ਤੁਹਾਡੀ ਜ਼ਿੰਦਗੀ 'ਤੇ ਕੀ ਫਰਕ ਪਿਆ ਉਸ ਵੇਲੇ ਮਤਲਬ ਫਰਕ ਆਮ ਰਸਮ ਓ ਰਿਵਾਜ਼ ਹਿੰਦੂ ਮੁਸਲਮਾਨਾਂ ਦੇ ਰਲਦੇ ਮਿਲਦੇ ਹਨ ਹਾਂ ਮੁਸਲਮਾਨ ਉਹਨਾਂ ਦੇ ਰਿਵਾਜ਼ ਕਰ ਲੈਂਦੇ ਹਨ ਹਿੰਦੂ ਥੋੜ੍ਹੇ ਕਰਦੇ ਹਨ ਸਾਡੇ ਰਿਵਾਜ਼ ਮੁਸਲਮਾਨ ਦੇ ਰਿਵਾਜ਼ ਬਹੁਤ ਕਰਦੇ ਹਨ ਅਤੇ ਉਸ ਤੋਂ ਬਾਅਦ ਹੁਣ ਇਹ ਆਮ ਮਦਰਸੇ ਬਣ ਗਏ ਦੀਨੀ ਮਦਰਸੇ ਬਣ ਗਏ ਉਸ ਨੂੰ ਕਾਫੀ ਸਾਨੂੰ ਆਪਣੇ ਦੀਨ ਸਮਝ ਉਸ ਇੱਥੇ ਸਮਝ ਨਾ ਆਏ ਮੁਸਲਮਾਨ ਬਸ ਸਾਦੇ ਸਾਦੇ ਕੰਮ ਕਰਦੇ ਹਾਂ ਅੱਛਾ ਉਸ ਜ਼ਮਾਨੇ ਜੇ ਬੱਚੇ ਨੂੰ ਜੇਬ ਖਰਚ ਵਾਸਤੇ ਕੋਈ ਪੈਸੇ ਸ਼ੈਸੇ ਮਿਲਦੇ ਹਨ ਤੁਹਾਨੂੰ ਚੁੱਕ ਪੈਸੇ ਦਿੰਦੇ ਹਨ ਜੇਬ ਖਰਚੇ ਤਾਂ ਵਾਲਦੈਨ ਹਾਂਜੀ ਮੁਨਾਸਿਬ ਥੋੜ੍ਹਾ ਘਣਾ ਹੋਰ ਇਤਨੇ ਕਿ ਆਨਾ ਦਵਾਨੀ ਹਾਂ ਬਈ ਉਸ ਆਨਾ ਦਵਾਨੀ ਅਧੇਲਾ ਪੈਸਾ ਹੁੰਦਾ ਹੈ ਸਕੀਰਾ ਹੀ ਹੁੰਦਾ ਹੈ ਕਸੀਰਾ ਇੱਕ ਰੁਪਈਏ ਦੇ ਵਿੱਚ ਕਿਤਨੇ ਆਨੇ ਆਉਂਦੇ ਹਨ ਉਸ ਵੇਲੇ ਇੱਕ ਰੁਪਏ ਦੇ 100 ਆਨੇ ਹੁੰਦੇ ਹਨ ਅਤੇ ਰੁਪਏ 2 ਅਠਾਨੀਆਂ ਆਉਂਦੀਆਂ ਹਨ
अठानी से दो चवानी होंगे चवानी से चार आने होंगे चौं आने से एक पैसे एक आने से चार पैसे होंगे चौं पैसे से एक पैसे से दो अधेले होंगे एक अधेले से दो सकीरे कसीरे होंगे टक्का टक्का होंगे दो पैसे टक्का देते हैं ठीक है साढ़े जमाने छे पैसे का आना होंगे ये एक पांच पैसे होंगे एक पैसे का एक सिक्का पिछे बने उस जमाने चांदी का रुपया चलता है चांदी का हम याद करके दसिया भी मलका बनी होंगी या बादशाह बने होंगे मलका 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 एक औरत फोटो आई जिन गोता वाला रुपया गोता ठीक है अच्छा वह पक्की चांदी का बने होंगे मेरे खालस चांदी होंगे अच्छा थोड़े जमाने उस कणक के भाव होंगे साढ़े जमाने कणक जी त्रे चार रुपए माण होंगी पांच रुपए चलते अच्छा उस वाकई गल सच्ची है दुध वेचना लोग बुरा समझे जी हाँ जी उस वक्त जो ना बुरा तो वाल समझे नहीं बार उस आम जिन्हें से दुध आते हैं ना गरीब गुरमेंट लोड़ हो तो मुफ्त दे छुड़े पैसे ना लेंगे अच्छा जी ठीक अच्छा ये थोड़े सामने अपना त्रिमू हेड बने हुए हाँ तामीर कदों शुरू हुई को पता है तामीर तो मैं चंगा पाक नहीं हाँ। मेरे ख्याल तिरताली चुताली इसके लिए मुकम्मल होया है अच्छा जी उसके मुकम्मल हो गया है तिरताली चुताली अच्छा अच्छा ठीक ठीक जी दो दरिया मिलते भाई जनाब तो जेल हाँ जी ਉਹ ਤਾਂ ਉਤਲੇ ਪਾਸੇ ਮਿਲਦੇ ਪਏ ਹਾਂ ਉਹ ਤਾਂ ਥਾਂ ਹੈਡ ਸੀ ਮੁਸਰ ਲਦੇ ਪਏ ਹਾਂਜੀ ਜੀ ਅੱਛਾ ਹੋਰ ਕੋਈ ਉਸ ਵੇਲੇ ਦੀ ਕੋਈ ਸੰਤਾਲੀ ਦੀ ਤੁਸੀਂ ਸੁਣੀ ਹੋਵੇ ਬਈ ਮੁਸਲਮਾਨ ਜਿਹੜੇ ਆਪਣੇ ਵਸੇ ਵੀ ਇੱਥੋਂ ਦੇ ਹਨ ਉਹ ਲੁੱਟਣ ਕਾਰਨ ਕਿਸੇ ਹੋਰ ਬਸਤੀ ਨੂੰ ਗਏ ਹੋਵੇ ਨਹੀਂ ਉਹ ਕਹੇ ਨੇ ਅੱਗੇ ਆ ਦਿਨ ਬਈ ਇੱਕ ਮਾਰ ਮਾਰ ਲਾਕੋ ਉਧਰੇ ਉਹ ਡਾਕੂ ਆਏ ਅੱਛਾ ਉਹ ਅੰਮ੍ਰਿਤਪੁਰ ਤੋਂ ਪਰਾਂ ਕਿ ਉਹਦਾ ਉੱਥੋਂ ਸ਼ੁਰੂ ਹੋ ਜਾਏ ਇੱਥੇ ਗਏ ਹਿੰਦੂਆਂ ਦੀ ਹਿੰਦੂਆਂ ਨੇ ਕਿਸੇ ਨੇ ਮੁਸਲਮਾਨ ਲੜਕੀ ਤੋਂ ਕੋਈ ਰਿਆਤ ਕੀਤੀ ਹੈ ਅਤੇ ਉਹ ਮਾਰ ਮਾਰ ਜਿਹੜਾ ਹੈ ਨਾ ਲੱਕ ਉਸਨੇ ਮੁਸਲਮਾਨ ਗੈਰਤ ਵਿਖਾਉਣ ਵਾਸਤੇ ਮੁਸਲਮਾਨ ਇਕੱਠਾ ਕੀਤਾ ਉਹ ਕਾਫੀ ਜਿਹੜਾ ਜੱਥਾ ਜਿਹਾ ਬਣਾ ਕੇ ਉੱਥੋਂ ਟੁਰੇ ਅਤੇ ਮੁਸਲਮਾਨ ਨਾਲ ਨਾਲ ਰਲਦੇ ਆ ਅਤੇ ਉਹ ਮੁਸਲ ਇਹਨਾਂ ਹਿੰਦੂਆਂ ਨੂੰ ਲੁਟੇਂਦੇ ਆ ਤੋੜ ਤਾਂ ਜੀ ਅਤੇ ਲੜਾਈ ਹੁੰਦੀ ਹੈ ਲੁਟੇਂਦੇ ਹੁਣ ਮੇਰੇ ਖਿਆਲ ਪਤਾ ਇੱਥੇ ਆ ਕੇ ਖਤਮ ਹੋਇਆ ਕਿ ਬਸ ਕਿਵੇਂ ਖਤਮ ਹੋਇਆ ਚਲੋ ਬਜ਼ੁਰਗ ਬਹੁਤ ਅੱਛਾ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ ਅੱਛਾ ਜੀ ਹਾਂਜੀ ਅਸਲ ਅਸਲ ਵੈਸ਼ ਹੀ ਤੁਸੀਂ ਨਾ ਸੇ ਨਾ ਜੇ ਤੁਹਾਨੂੰ ਦੇ ਦੇ ਮੁਰਖਾ ਬਲ ਅਮਰ ਤੋਂ ਸਰ ਮੈਂ ਜ਼ਿਆਦਾ ਗੱਲ ਕਰ ਮੈਂ ਅਸਲ ਚ ਨਾ ਬੁਨਿਆਦੀ ਤੌਰ ਤੇ ਚਾਹਨਾ ਜਿਹੜਾ ਬੰਦਾ ਜਬੋਣ ਦਾ ਆਪ ਰਹਿ ਸ਼ੀ ਜਾਮ ਪਾਲੋ ਇਥੋਂ ਦਾ ਹੋਵੇ ਨਾ ਉਹ ਮੈਨੂੰ ਤੁਸੀਂ ਕੋਈ ਦੱਸ ਦੱਸੋ ਜੇ ਇਥੋਂ ਇਹ ਵੱਡਾ ਬੰਦਾ ਕੋਈ ਠਿਕੇੜਾ ਹੁਣ ਇਥੇ ਉਹ ਮੈਂ ਤੇ ਜ਼ਿਆਦੀ ਮਤ ਕੋਈ ਮੈਨੂੰ ਵੈਸੇ ਜਿਹੜਾ ਨਾ ਉਹਨਾਂ ਇੱਕ ਇੱਥੇ ਜਿਹਨੂੰ ਮੈਂ ਮਿਲਣ ਵਾਸਤੇ ਨੰਬਰ ਦਿੱਤਾ ਸੀ ਸਦੀ ਗੁਲਾਮ ਅਬਾਸ ਨੂੰ ਮਿਲਣ ਵਾਸਤੇ ਗੁਲਾਮ ਅਬਾਸ ਕੋ ਉਹ ਜੱਬੂਆਣਾ ਛੂਰ ਜੇ ਫੋਨ ਨਹੀਂ ਮਕਸਦ ਹੈ ਕਿ ਉਹ ਇੱਕ ਰਾਤੇ ਵਾਸਤੇ ਨੰਬਰ ਬੰਦਾ ਦਿੰਦਾ ਨਾ ਕਿ ਚਲੋ ਭਈ ਉਹਨੂੰ ਤੁਸੀਂ ਮਿਲਿਆ ਹੈ ਉਹ ਫੋਨ ਤੋਂ ਹੋ ਗਿਆ ਹੋਰ ਕੋਈ ਨਹੀਂ ਤੇ ਗੁਲਾਮ ਅਬਾਸ ਰਮਜ਼ਾਨ ਬੰਗ ਗਏ ਨਹੀਂ ਤੁਹਾਡੀ ਉਮਰ ਤੋਂ ਸਾਇ ਜੱਬੂਆਣੇ ਤੇ ਤੁਹਾਡੀ ਜ਼ਿਆਦੀ ਉਮਰ ਹੈ ਜੀ ਨਹੀਂ ਜੱਬੂ ਉਹ ਤਾਂ ਗੱਲ ਇਹ ਨਿਕਲ ਆਈ ਨਾ ਬਈ ਇੱਥੋਂ ਦੇ ਰਹਿਣ ਲੈਣੇ ਜੱਬੂ ਮੈਨੂੰ ਤਾਂ ਬੰਦਾ ਚਾਹੀਦਾ ਜਿਹੜੇ ਇੱਥੋਂ ਦਾ ਵਸੇ ਵੀ ਹੋਵੇ ਜਿਹੜਾ ਜਾਮ ਪਰ ਉਹਦੀ ਇੱਥੋਂ ਜੱਬੂ ਵਾਲੀ ਹੋਵੇ ਰਮਜ਼ਾਨ ਬੰਗ ਆਏ ਉਹ ਪਿੱਛੇ ਇੱਥੇ ਪਰਨੇ ਤੇ ਆ ਜਾਣੇ ਤੇ ਉਹ ਹੁੰਦਾ ਹੀ ਅੱਛਾ ਇਹ ਜਿਹੜਾ ਇੱਥੇ ਬੁੱਧਵਾਣਾ ਬਤਰਿਆਂ ਲੇਖੂ ਉਹਦੇ ਬਾਰੇ ਕੋਈ ਤੁਹਾਨੂੰ ਪਤਾ ਹੈ ਬੁੱਧਵਾਣਾ ਦਰਿਆ ਤੋਂ ਪਾਰ ਮੌਜ਼ਾ ਬੰਦਾ ਜੀ ਜੀ ਉਹਦੇ ਬਾਰੇ ਉੱਥੋਂ ਦੇ ਹਾਲਾਤ ਨਹੀਂ ਪਤਾ ਕੋਈ ਨਹੀਂ ਪਤਾ ਉਹ ਦਰਿਆ ਤੋਂ ਪਾਰ ਮਨ ਹੋਇਆ ਮੌਜ਼ਾ ਠੀਕ ਹੋ ਗਿਆ ਬੁੱਧਵਾਣਾ ਮੌਜ਼ਾ ਚਲੋ ਜੀ ਬੜਾ ਬੜਾ ਅੱਛਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਅੱਛਾ ਜੀ ਹਾਂਜੀ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਵੈਰੀ ਮਚ ਮੌਜ਼ਾ ਜੱਬੂਆਣੇ ਦਾ ਬਾਹਰ ਵਾਲਾ ਵਿਊ ਹੈ ਜੀ ਔਰ ਇਹ ਸੜਕ ਵਸਤੀ ਉਧਮ ਜਿਹਦਾ ਨਾਮ ਬਜ਼ੁਰਗਾਂ ਲਿਆ ਸੀ ਉਸ ਜਗ੍ਹਾ ਰਸਤਾ ਇਹ ਜਾਂਦਾ ਹੈ ਇੱਧਰ ਇੱਥੋਂ ਜਾ ਥਾਂ 'ਤੇ ਆ ਜਾਓ ਹਾਂਜੀ ਪਹਿਲਾਂ ਆਪਣਾ ਨਾਂ ਦੱਸਿਆ ਜੀ ਮੇਰਾ ਨਾਂ ਸਾਜਦ ਅਲੀ ਹੈ ਤੁਸੀਂ ਥਾਈ ਰਹਿੰਦੇ ਵਸਤੀ ਜੱਬੂਆਣੇ ਜੀ ਹਾਂ ਮੌਜ਼ਾ ਜੱਬੂਆਣੇ ਰਿਹਾ ਸੀ ਠੀਕ ਹੈ ਇਹ ਸੜਕ ਕਿੱਥੇ ਪੈਂਦੀ ਹੈ ਇਹ ਬਿੰਡਾ ਹਿਟਾੜ ਬਸਤੀ ਅਧਾਮ ਦਰ ਜਾ ਰਹੀ ਹੈ ਜੀ ਅੱਛਾ ਅੱਛਾ ਅਤੇ ਇੱਥੇ ਜਦੋਂ ਪਾਣੀ ਛਾਣੀ ਆ ਜਾਂਦਾ ਹੈ ਯਾਨੀ ਕਿ ਜਦੋਂ ਸਲਾਬ ਜਦੋਂ ਆਉਂਦਾ ਹੈ ਸਾਰਾ ਜ਼ੇਰੇ ਆਬ ਹੋ ਜਾਂਦਾ ਇਲਾਕਾ ਇਹ ਮਕਾਨ ਜਿਹੜੇ ਤੁਹਾਨੂੰ ਵਿਖਾ ਦਿੱਤੇ ਨੇ ਸਾਰੇ ਗਿਰ ਗਏ ਹਨ ਇਹ ਦੁਬਾਰਾ ਬਣੇਗਾ ਬਸਤੀ ਜੱਬੂਆਣੇ ਦਾ ਬਾਹਰ ਵਾਲਾ ਵਿਊ ਹੈ ਜੀ ਠੀਕ ਹੈ ਨਾ
ठीक हो जाएगा। चलो जो असा साडा ध्यान गया तो उन्हें लड़ना ही छोड़ दिता।